सर मुझे कब बहुत रहती है, इसके बारे में कुछ बताएंगे आप? बहुत बढ़िया क्वेश्चन पूछा। आज मैं अपने दर्शकों को ये बताना चाहूँगा कि भी आजकल सीजन बड़ा चेंज हो रहा है ਤੇ ਸਰਦੀ ਜਾ ਰਹੀ ਹੈ ਤੇ ਇਸ ਮੌਸਮ ਵਿੱਚ ਕਾਫੀਆਂ ਨੂੰ ਕਫ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ ਤੇ ਉਹਦੇ ਲਈ ਇੱਕ ਦੇਸੀ ਨੁਸਖਾ ਦੱਸਣ ਜਾ ਰਹੇ ਹਾਂ। ਥੋੜੀ ਜਿਹੀ ਲੌਂਗ ਤੇ ਥੋੜੀ ਜਿਹੀ ਛੋਟੀ ਇਲਾਇਚੀ ਹਰੀ ਵਾਲੀ, ਉਹਨੂੰ ਤੁਸੀਂ ਤਵੇ ਤੇ ਭੁੰਨ ਲੈਣਾ। ਭੁੰਨਣ ਤੋਂ ਬਾਅਦ ਉਹਦਾ ਇੱਕ ਪਾਊਡਰ ਬਣਾ ਲਓ। ਸਵੇਰੇ ਸ਼ਾਮ ਉਹਨੂੰ ਇੱਕ ਇੱਕ ਚਮਚ ਪਾਊਡਰ ਸ਼ਹਿਦ ਦੇ ਨਾਲ ਖਾਣਾ ਹੈ ਤੇ ਤੁਸੀਂ ਥੋੜੇ ਦਿਨਾਂ ਦੇ ਵਿੱਚ ਦੇਖੋਗੇ ਤੁਹਾਡੀ ਕਫ ਇੱਕਦਮ ਗਾਇਬ ਹੋ ਜਾਣੀ ਹੈ। ਜੈ ਸ਼੍ਰੀ ਰਾਮ।